फ्रेंड्स एक बेहद ही इंपॉर्टेंट अपना टॉपिक है एनिमल किंगडम, जिस ਤੋਂ ਤੁਸੀਂ ਬਹੁਤ ਜ਼ਿਆਦਾ ਡਰ ਵੀ ਜਾਂਦੇ ਹੋ ਕਿ ਮੈਮ ਇੰਨੇ ਸਾਰੇ ਫਾਈਲਾਂ ਅਸੀਂ ਕਿਵੇਂ ਲਰਨ ਕਰੀਏ, ਹੈ ਨਾ। ਤਾਂ ਜਿੱਦਾਂ ਮੈਨੇ ਬੈਚ ਵਾਲੀ ਕਲਾਸ ਦੇ ਅੰਦਰ ਬੜੀਆਂ ਹੀ ਸੌਫਟ ਜੀਆਂ ਈਜ਼ੀ ਜੀਆਂ ਟ੍ਰਿਕਸ ਜਿਹੜੀਆਂ ਨੇ ਉਹ ਐਨੀਮਲ ਕਿੰਗਡਮ ਦੀਆਂ ਕਰਵਾਈਆਂ ਸੀ, ਤਾਂ ਉਹ ਟ੍ਰਿਕਸ ਪਲੱਸ ਕੁਝ ਐਡੀਸ਼ਨਲ ਟ੍ਰਿਕਸ ਵੀ ਬੜੇ ਹੀ ਈਜ਼ੀ ਵੇ ਦੇ ਨਾਲ ਐਨੀਮਲ ਕਿੰਗਡਮ ਅੱਜ ਮੈਂ ਪੂਰਾ ਦਾ ਪੂਰਾ ਰਿਵਾਈਜ਼ ਕਰਵਾਉਣ ਵਾਲੀ ਹਾਂ 3:30 ਵਾਲੇ ਸੈਸ਼ਨ ਦੇ ਅੰਦਰ। ਠੀਕ ਹੈ, ਇਹ ਸੈਸ਼ਨ ਸਿਰਫ ਔਰ ਸਿਰਫ ਲਾਈਵ ਰਹੇਗਾ ਔਰ ਇਸ ਸੈਸ਼ਨ ਵਿੱਚ ਤੁਹਾਡੇ ਸਾਰਿਆਂ ਦੇ ਲਈ ਇੱਕ ਸਰਪ੍ਰਾਈਜ਼ ਵੀ ਰਹੇਗਾ। ਠੀਕ ਹੈ, ਤਾਂ ਸਭ ਨੇ ਇਸ ਸੈਸ਼ਨ ਨੂੰ ਜ਼ਰੂਰ ज्वाइन करना है। ओके, तो मिलांगे अज आप कितने बजे 3:30 बजे केडी क्लास दे विच एनिमल किंगडम वन शॉट रिवीजन दे अंदर। ठीक है, तो याद रखना क्याली कार्ड दे पेपर विच भी अपने एनिमल किंगडम तो क्वेश्चन आया हुआ है। ठीक है, तो जरूर तैयार रहना। थैंक यू जी, थैंक यू सो मच।